ਲਾ ਹੁਣ ਆ ਰੁਕ ਜਾ ਲਾ ਲਗੇ ਜ਼ੋਰ ਆ ਤੇਰੇ ਸਦਕੇ ਇਹ ਜਾਂਦਾ ਫੇਰ ਫਸ ਗਿਆ ਇਹ ਕਿੰਨਾ ਖੁੱਬ ਗਿਆ ਖੁੱਬਾ ਹੀ ਬੜਾ ਲੀਆ ਬਣਦਾ ਵਾ ਹੁਣ ਅਗਾਰ ਦੀ ਕੱਢ ਬਾਹਰ ਗਾਰਾ ਗਾਰਾ ਕਰ ਦੇਣਾ ਕਹਿੰਦੇ ਬਾਪੂ ਟਰੈਕਟਰ ਕਿੱਥੇ ਹੁੰਦਾ ਯਾਰ ਜਣ ਕੋਈ ਫਾਇਦਾ ਨਹੀਂ ਤੁਹਾਡਾ ਇਹ ਲਈ ਜਿਹੜੀ ਜਾਂਦੀ ਟਰਾਲੀ ਜੋ ਕਿੰਨਾ ਦਾ ਖੁੱਬਿਆ ਹੋਇਆ ਗਾਰਾ ਛੱਡਦਾ ਕਿਤੇ ਸਪੀਡ ਦੀ ਖਾਲੀ ਟਰਾਲੀ ਫਸ ਗਈ ਏ ट्रैक्टर पे देखो कितना था होगा ट्रैक्टर टोलन पाना पैना वो अर्जन में खाना ला भी टोलन पाता अर्जन आके ले गया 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 ले गया